Sidhu Moosewala, Bohemia, brown boys in the building. Shout out Big Bird. You know what time it is. I'm a brown boy. ओही देश रूल है ते ओही सेम रूल है ओही है सुबह नहीं वो चेंज किता फेम ने काउंटिंगां च वैरी बदे केस कुछ जैरी बदे रोज इंक्वायरी बदे न्यूज़ां विच नेम ने ओ मैं पिछे हुटर दिमाग कंप्यूटर जट वैरी वाली शूटर ते अल्लड़ा ली थीफ ने टाइम होया चेंज थल्ले ओही काली रेंज विच ओही सेम यार साडे ओही सेम बीफ ने टाइम होया चेंज थल्ले ओही काली रेंज विच ओही सेम यार साडे ओही सेम बीफ ने साडे ओही सेम बीफ ने साडे ओही सेम बीफ ने ਕੰਮ ਵੱਡੇ ਗੱਲਾਂ ਛੋਟੀ ਹਲੇ ਵੀ ਸਿਰੇ ਵਿੱਚ ਪਰਦੇਸਾਂ ਵਾਲੀ ਟੋਪੀ ਮੁੰਡੇ ਅਮੀਰ ਹੋ ਗਈ ਮੇਰੀ ਰੀਸ ਲਾ ਪਰ ਰੈਪ ਗੇਮ ਦਾ ਹਲੇ ਵੀ ਮੇਰੇ ਮੋਢਿਆਂ ਤੇ ਭਾਰ ਪਰ ਮੇਰੇ ਮਨ ਚ ਨਹੀਂ ਗੱਲ ਖੋਟੀ ਮੇਰੀ ਦੁਆ ਬਈ ਸਾਰੇ ਬਹਿ ਕੇ ਖਾਣ ਰੋਟੀ ਹੁਣ ਮੇਰੀ ਜ਼ਿੰਦਗੀ ਚ ਹੋਰ ਸਿਲਸਿਲੇ ਬਥੇਰੇ ਰੈਪ ਗੇਮ ਹੁਣ ਮੇਰੇ ਅੱਗੇ ਗੱਲ ਛੋਟੀ ਉਹ ਵੀ ਦੌਰ ਸੀ ਜਦੋਂ ਮੈਂ ਛੱਡਿਆ ਪਿਸ਼ੌਰ ਫਿਰ ਕੈਲੀਫੋਰਨੀਆ ਦੀ ਗਲੀਆਂ ਚ ਕੱਢੀ ਮੈਂ ਡੋਰ ਪਰ ਹੁਣ ਵੀ ਮੂਸੇ ਤੋਂ ਲਾਹੌਰ ਸਾਡੇ ਹੋਈ ਸੇ ਬੀਫ ਨੇ ਹੁਣ ਮੌਤ ਕਿਵੇਂ ਲੁੱਟੇ ਨਾ ਕਮਾਇਆ ਜਿਹੜਾ ਜ਼ਮੀਨ ਤੇ ਹੁਣ ਇੰਡਸਟਰੀ ਰਿਸਪੈਕਟ ਕਰੇ ਨਾਜ਼ ਮੈਨੂੰ ਮੇਰੀ ਟੀਮ ਤੇ ਪਰ ਕਦੇ ਕਦੇ ਅਜੇ ਵੀ ਨਹੀਂ ਆਂਦਾ ਮੈਨੂੰ ਆਪ ਤੇ ਯਕੀਨ ਕੇ ਮੈਂ ਜਦੋਂ ਦੀ ਡਿਨਾਲੀ ਕੱਢੀ ਇੰਡਸਟਰੀ ਨੂੰ ਗਾਲੀ ਕੱਢੀ ਉਸ ਦਿਨ ਦੀ ਕਮਾਈ ਮੋਟੀ ਮੇਰੀ ਸੈਕਟਾਂ ਚੋਂ ਹੁਣ ਕੋਠੀ ਮੇਰੀ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਉਵੇਂ ਵੀ ਬੁੱਕਦੇ ਆ ਨੀਵੇਂ ਵਾਲੀ ਝੁਕਦੇ ਆ ਰੋਕਿਆ ਨਾ ਰੁਕਦੇ ਆ ਤਾਂ ਹੀ ਗੁੱਡੀ ਚੜੀ ਐ 3-4 ਯਾਰ ਦੇ ਨਹੀਂ ਦੂਣੇ ਹਥਿਆਰ ਨੇ ਨਹੀਂ ਵੈਰੀ ਗੋਡੇ ਭਾਰਤੇ ਉਹਨਾਂ ਲਈ ਗੋ ਬੜੀ ਐ BBX1 ਚਾਸੀ ਐ ਨਹੀਂ ਗੱਲਬਾਤ ਖਾਸੀ ਐ ਨਹੀਂ ਪੂਰੀ ਬਦਮਾਸ਼ੀ ਐ ਨਹੀਂ ਗੁੰਡਿਆਂ ਦੇ ਚੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਆਓ ਚੱਲ ਵੀ ਐ ਫਨ ਵੀ ਐ ਪਿਆਰ ਵੀ ਐ ਗਨ ਵੀ ਐ ਲੜਨਾ ਤਾਂ ਮਨ ਵੀ ਐ ਮਿਲੇ ਜੇ ਕੋਈ ਚਾਹੁੰਦਾ ਐ ਬਾਤੂ ਐਵੇਂ ਖੁੱਲੇ ਹੋਣਾ ਹਵਾ ਵਿੱਚ ਝੁੱਲੇ ਹੋਣਾ ਇੱਕ ਗੱਲ ਭੁੱਲੇ ਹੋਣਾ ਬੂਸੇ ਵਾਲਾ ਚਾਹੁੰਦਾ ਐ ਜਾਣ ਗਿਆ ਜਾਨਾ ਆ ਕੇ ਪਿੜੀ ਦਾ ਨਿਸ਼ਾਨਾ ਆ ਕੇ ਬੱਲਿਆ ਤਫਾਨਾ ਆ ਕੇ ਟਿਕੇ ਕਦੋਂ ਲੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਸ਼ਹਿਨਸ਼ਾਹ ਗਲੀਆਂ ਚ ਰਾਜਾ ਬੀਸਟ ਵੈਸਟ ਕੋਸਟ ਤੋਂ ਈਸਟ ਕੋਸਟ ਤੋਂ ਮਿਡਲ ਈਸਟ ਅਜੇ ਵੀ ਗੱਡੀ ਦੀ ਸੀਟ ਚ ਲਿਖਾ ਗੀਤ ਉਮੀਦ ਮੈਨੂੰ ਲੋਕਾਂ ਨੂੰ ਪਸੰਦ ਆਣ ਮੇਰੇ ਗੀਤ ਬੋਲ ਮੇਰੇ ਜਿਵੇਂ AK-47 ਮਸ਼ਹੂਰ ਮੇਰੀ GMC ਦੀ ਕਾਲੀ ਡਿਨਾਲੀ 3-4 ਯਾਰ ਜਿਹੜੇ ਸਦਾ ਮੇਰੇ ਨਾਲ ਬਾਕੀ ਸਦੀਆਂ ਤੋਂ ਸੜੇ ਮੇ ਤੋਂ ਇੰਡਸਟਰੀ ਸਾਰੀ ਪਰ ਅਸੀਂ ਤੱਕ ਦੇ ਰਾਹ ਨਹੀਂ ਕਿਸੇ ਦੀ ਸਾਨੂੰ ਸ਼ੁਰੂ ਤੋਂ ਪਰਵਾਹ ਨਹੀਂ ਕਿਸੇ ਦੀ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਸਾਡੇ ਮੋੜੇ ਹੋਰ ਚੱਲਦੀ ਹਵਾ ਨਹੀਂ ਕਿਸੇ ਦੀ ਖੇਡੇ ਗੇਮ ਜਿਹੜੀ ਇੰਡਸਟਰੀ ਨੂੰ ਕਰੋ ਬਲੇਮ ਭਾਵੇਂ ਟਾਈਮ ਹੋਇਆ ਚੇਂਜ ਮੈਂ ਅਜੇ ਵੀ ਸੇਮ ਖੇਡੇ ਗੇਮ ਜਿਹੜੀ ਇੰਡਸਟਰੀ ਨੂੰ ਕਰੋ ਬਲੇਮ ਭਾਵੇਂ ਟਾਈਮ ਹੋਇਆ ਚੇਂਜ ਮੈਂ ਅਜੇ ਵੀ ਸੇਮ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਇੱਕ ਵਾਰੀ ਹੋਰ ਭਾਵੇਂ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ Yeah, a whole lot of fakeness going on, but a shout out to the real ones. Stay strong. It's that Kali Denali. PBX1 forever. ਆਓ ਦਿਲ ਦਾ ਨਹੀਂ ਮਾੜਾ ਸਾਡੇ ਹੋਈ ਸੇ